हां जी अनिल अंकल जी थोड़ा बहुत बहुत स्वागत है जय माता दी थोड़े जे व्यूज गाना जावांगे कन्हैया चंचल जी दे बारे जिवे कि थानू पता ही है कि श्री उस्ताद नरेंद्र चंचल जी दे शागिर्द है ਤੁਸੀਂ ਸੁਣਿਆ ਹੋਣਾ ਇੱਕ ਵੀ ਭੇਡ ਕੋਈ ਬਾਗ ਦੀ ਨਹੀਂ ਗਾਈ ਕਿਉਂਕਿ ਚੰਚਲ ਜੀ ਦਾ ਹੀ ਮੈਟਰ ਹੁੰਦਾ ਆਪਣੇ ਕੋਲ ਬਹੁਤ ਵਧੀਆ ਬਹੁਤ ਹੀ ਅੱਛਾ ਔਰ ਕਨਈਆ ਚੰਚਲ ਜੀ ਸਾਡੇ ਲੁਧਿਆਣੇ ਦੀ ਸ਼ਾਨ ਹੈ ਔਰ ਇੰਨਾ ਵਧੀਆ ਗਾਇਆ ਕਿ ਦਿਲ ਵੀ ਨਹੀਂ ਸੀ ਕਰਦਾ ਵੀ ਆਪਾਂ ਇਹਨਾਂ ਨੂੰ ਹਟਾਈਏ ਪਰ ਲੇਕਿਨ ਸਮਾਂ ਹੁੰਦਾ ਹੈ ਹਰ ਚੀਜ਼ ਟਾਈਮ ਦੇ ਮੁਤਾਬਿਕ ਹੀ ਚੱਲਦੀ ਹੈ ਔਰ ਜਿੰਨੀਆਂ ਵੀ ਭੇਟਾਂ ਇਹਨਾਂ ਨੇ ਗਾਈਆਂ ਬਹੁਤ ਵਧੀਆ ਗਾਈਆਂ ਔਰ ਸਭ ਤੋਂ ਵੱਡੀ ਗੱਲ ਕਿ ਸਟੈਮਿਨਰ ਬਹੁਤ ਸਟੈਮਿਨਰ ਕੋਈ ਅਨਾਊਂਸਰ ਨਹੀਂ ਕੋਈ ਗੁਗੂ ਦੀ ਬਖਸ਼ਿਸ਼ ਹੈ ਇੱਕ ਵਾਰੀ ਮਾਈਕ ਪਕੜ ਲਿਆ ਬਸ ਕਹਿੰਦੇ ਮੈਂ ਛੱਡਣਾ ਨਹੀਂ ਮੈਂ ਗਾਈ ਜਾਣਾ ਇੰਨੀ ਲਗਨ ਇੰਨੀ ਸ਼ਰਧਾ ਔਰ ਆਪਣੇ ਸਭ ਤੋਂ ਵੱਡੀ ਗੱਲ ਹੈ ਕਿ ਮਾਤਾ ਜੀ ਨੂੰ ਨਾਮ ਰੱਖਿਆ ਹੈ ਕਿਆ ਬਾਤ ਹੈ ਸਭ ਤੋਂ ਵੱਡੀ ਗੱਲ ਹੈ ਮੰਮੀ ਸਾਡੀ ਨਾਗ ਹੁੰਦੀ ਹੈ ਹਮੇਸ਼ਾ ਸਾਡੀ ਮਾਂ ਹਮੇਸ਼ਾ ਨਾਗ ਹੁੰਦੀ ਹੈ ਇਹ ਖੁਸ਼ ਹੁੰਦੀ ਹੈ ਵੀ ਮਾਂ ਨਾਲ ਲੈ ਕੇ ਤੁਰੇ ਮਾਂ ਨਾਗ ਹੁੰਦੀ ਹੈ ਸਾਡੀ ਇਹ ਤਾਂ ਬਹੁਤ ਵੱਡੀ ਗੱਲ ਹੈ ਹਾਂਜੀ ਮੰਮੀ ਨਾਗ ਹੁੰਦੇ ਆ ਬਹੁਤ ਹੀ ਵਧੀਆ ਗੱਲ ਹੈ ਸੋਚ ਹੈ ਇਹ ਤਾਂ ਅੱਜ ਕੱਲ ਤਾਂ ਤੁਹਾਨੂੰ ਪਤਾ ਹੀ ਹੈ ਜੀ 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 ਕਿੱਥੇ ਮਾਂ ਪਈ ਹੈ ਪਰ ਨਹੀਂ ਇਹ ਥੋੜੀ ਅਗਰ ਸੋਚ ਹੈ ਨਹੀਂ ਮੈਂ ਮਾਂ ਨਾਗ ਹੀ ਰੱਖਣੀ ਸਭ ਤੋਂ ਵੱਡਾ ਰੁਤਬਾ ਹੀ ਇਹਨਾਂ ਦਾ ਬਿਲਕੁਲ ਮਾਂ ਦਾ ਜਿਹਨੇ ਆਪਣੀ ਮਾਂ ਦੀ ਸੇਵਾ ਕਰ ਲਈ ਇਹਨੇ ਸਾਰੇ ਦਰਬਾਰ ਦੀ ਸੇਵਾ ਕਰ ਲਈ ਸਾਰੇ ਤੀਰਥਾਂ ਦੀ ਸੇਵਾ ਕਰ ਲਈ ਬਹੁਤ ਹੀ ਵਧੀਆ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੈ ਦੁਰਗਾ ਪ੍ਰਚਾਰ ਮੰਡਲ ਹੁਸ਼ਿਆਰਪੁਰ ਜਿੱਥੇ ਇਹਨਾਂ ਨੇ ਅੱਜ ਗਾ ਕੇ ਬਹੁਤ ਵਧੀਆ ਸੰਗਤਾਂ ਨੂੰ ਰਚਾਇਆ ਔਰ ਬੜੀਆਂ ਸੁੰਦਰ ਸੁੰਦਰ ਭੇਟਾਂ ਦੇ ਨਾਲ ਬਹੁਤ ਹੀ ਜੈ ਮਾਤਾ ਦੀ ਜੈ ਮਾਤਾ ਦੀ ਸ਼੍ਰੀ ਕਨ੍ਹੱਈਆ ਚੰਚਲ ਜੀ ਬਹੁਤ ਹੀ ਅੱਛੇ ਬਹੁਤ ਹੀ ਆਨੰਦ ਆਇਆ ਜੈ ਮਾਤਾ ਦੀ ਜੈ ਮਾਤਾ